ਆਖਰੀ ਫੇਸ ਦੀ ਚੋਣਾਂ ਦੀ ਜੋ ਜਿੰਨੀ ਵੀ ਤਿਆਰੀ ਸੀ ਮੁਕੰਮਲ ਹੋ ਚੁੱਕੀ ਹੈ ਲਗਭਗ, ਅਤੇ ਅੱਜ ਆਖਰੀ ਦਿਨ ਆ ਜਦ ਜਿੰਨੀ ਵੀ ਪਾਰਟੀਆਂ ਹੋਣਗੀਆਂ ਆਪਣਾ ਕੈਂਪੇਨ ਕਰ ਪਾਉਣਗੀਆਂ, ਅਤੇ ਉਸ ਤੋਂ ਬਾਅਦ 6 ਵਜੇ ਤੋਂ ਬਾਅਦ ਸਾਰੀ ਕੈਂਪੇਨ ਬੰਦ ਹੋ ਜਾਵੇਗੀ। ਸਾਡੇ ਨਾਲ ਡਾਕਟਰ ਮੁਹੰਮਦ ਖਾਲਿਦ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬੀਜੇਪੀ ਜਿਹੜੀ ਹੈਗੀ ਹੈ ਉਹ 26 ਸਾਲ ਬਾਅਦ ਅਕਾਲੀ ਦਲ ਅਤੇ ਬੀਜੇਪੀ ਸੈਪਰੇਟ ਇਲੈਕਸ਼ਨ ਲੜਦਾ 1996 ਅਤੇ ਇਸ ਕਰਕੇ ਉਹਨਾਂ ਦੀ ਵੋਟ ਜਿਹੜੀ ਹੈਗੀ ਹੈ ਇਕੱਠੀ ਨਹੀਂ ਹੈ, ਉਹਨਾਂ ਦੀ ਵੋਟ ਅਲੱਗ ਅਲੱਗ ਹੈ। ਅਲੱਗ ਅਲੱਗ ਵੋਟਾਂ ਦਾ ਮਤਲਬ ਹੈਗਾ ਕਿ ਉਹਨਾਂ ਦੀ ਜਿਹੜੀ ਕਮਿਟਿਡ ਵੋਟ ਸੀਗੀ ਉਹ ਡਿਵਾਈਡਡ ਹੈ। ਮੈਨੂੰ ਨਹੀਂ ਲੱਗਦਾ ਕਿ ਪੰਥਕ ਉਮੀਦਵਾਰ ਨੂੰ ਈਵਨ ਖਡੂਰ ਸਾਹਿਬ ਤੋਂ ਇੰਨੀ ਜ਼ਿਆਦਾ ਹੁੰਗਾਰਾ ਮਿਲੇ। ਕਿਆ ਤੁਸੀਂ ਇਲੈਕਸ਼ਨ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਜਾ ਕੇ ਕਿਸੇ ਇੱਕ ਸਾਈਡ ਨਾਲ ਕਿਸੇ ਇੱਕ ਆਈਡੀਓਲੋਜੀ ਦੇ ਨਾਲ ਜੁੜ ਸਕਦੇ ਹੋ? ਨਹੀਂ, ਤੁਸੀਂ ਆਪਣੀ ਇਕੱਲੇ ਬੰਦੇ 542 ਦੇ ਵਿੱਚੋਂ 43 ਦੇ ਵਿੱਚੋਂ ਇਕੱਲਾ ਬੰਦਾ ਆਪਣੀ ਡਿਊਟੀ ਦੀ ਬਜਾਈ ਚੱਲੂਗਾ ਤਾਂ ਉਹਦਾ ਇੰਨਾ ਜ਼ਿਆਦਾ ਪੋਲਿਸੀ ਮੇਕਿੰਗ ਦੇ ਉੱਪਰ ਕੋਈ ਫਰਕ ਨਹੀਂ ਪੜਦਾ। ਪਹਿਲਾਂ ਬੀਜੇਪੀ ਰੀਜਨਲ ਪਾਰਟੀਜ਼ ਦੀਆਂ ਪੌੜੀਆਂ 'ਤੇ ਚੜ੍ਹ ਕੇ ਅੱਗੇ ਵੱਧਦੀ ਸੀ, ਹੁਣ ਰੀਜਨਲ ਪਾਰਟੀਜ਼ ਬੀਜੇਪੀ ਦਾ ਲੜ ਪੜ ਕੇ ਆਪਣੇ ਆਪ ਨੂੰ ਬਚਾਉਣਾ ਚਾਹੁੰਦੀਆਂ। ਆਖਰੀ ਫੇਸ ਦੀ ਚੋਣਾਂ ਦੀ ਜੋ ਜਿੰਨੀ ਵੀ ਤਿਆਰੀ ਸੀ ਮੁਕੰਮਲ ਹੋ ਚੁੱਕੀ ਹੈ ਲਗਭਗ, ਅਤੇ ਅੱਜ ਆਖਰੀ ਦਿਨ ਆ ਜਦ ਜਿੰਨੀ ਵੀ ਪਾਰਟੀਆਂ ਹੋਣਗੀਆਂ ਆਪਣਾ ਕੈਂਪੇਨ ਕਰ ਪਾਉਣਗੀਆਂ, ਅਤੇ ਉਸ ਤੋਂ ਬਾਅਦ 6 ਵਜੇ ਤੋਂ ਬਾਅਦ ਸਾਰੀ ਕੈਂਪੇਨ ਬੰਦ ਹੋ ਜਾਵੇਗੀ। ਸਾਡੇ ਨਾਲ ਡਾਕਟਰ ਮੁਹੰਮਦ ਖਾਲਿਦ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਅੱਜ ਆਖਰੀ ਫੇਸ ਦੀ ਚੋਣ ਦੀ ਤਿਆਰੀਆਂ ਮੁਕੰਮਲ ਹੋ ਚੁੱਕੀਆਂ, ਕੈਂਪੇਨ ਖਤਮ ਹੋਣ ਜਾ ਰਹੀ ਆ, ਪਾਰਟੀਆਂ ਨੇ ਬਹੁਤ ਸਾਰੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਪਹਿਲਾਂ ਵੀ ਚੋਣਾਂ ਹੋਈਆਂ ਦੇਸ਼ ਭਰ ਦੇ ਵਿੱਚ, ਹੁਣ ਪੰਜਾਬ ਦੀ ਚੋਣ ਇੱਕ ਅਹਿਮ ਚੋਣ ਹੁੰਦੀ ਹੈ ਕਿਉਂਕਿ ਜਿਹਨੇ ਪੰਜਾਬ ਜਿੱਤ ਲਿਆ ਕਹਿੰਦੇ ਉਹ ਸਾਰਾ ਦੇਸ਼ ਹੀ ਜਿੱਤ ਲੈਂਦਾ। ਪੰਜਾਬ ਦੀ ਜੇ ਗੱਲ ਕੀਤੀ ਜਾਵੇ ਤਾਂ ਭਾਜਪਾ ਵੱਲੋਂ ਵੀ ਕਿਹਾ ਜਾ ਰਿਹਾ ਕਿ ਅਸੀਂ 13 ਦਾ ਦਾਅਵਾ ਕਰ ਰਹੇ, ਅਸੀਂ ਜਿੱਤ ਕੇ ਜਾਵਾਂਗੇ 14ਵੀਂ ਸੀਟ ਚੰਡੀਗੜ੍ਹ ਦੀ। ਤੁਸੀਂ ਕਿਵੇਂ ਵੇਖ ਰਹੇ ਹੋ ਓਵਰਆਲ ਤਿੰਨੇ ਚਾਰੇ ਪਾਰਟੀਆਂ ਦਾ ਇਸ ਵਾਰ? ਦੇਖੋ, ਪਹਿਲੀ ਤਾਂ ਚੀਜ਼ ਇਹ ਹੈਗੀ ਹੈ ਕਿ ਇਹ ਜਿਹੜੀ ਅੱਜ ਚੋਣ ਦਾ ਕੈਂਪੇਨਿੰਗ ਖਤਮ ਹੋਏਗੀ ਔਰ ਪਰਸੋਂ ਨੂੰ ਇਲੈਕਸ਼ਨ ਹੋਏਗਾ, ਉਹਦੇ ਨਾਲ ਇੱਕ ਨਵੀਂ ਬਿਗਨਿੰਗ ਵੀ ਹੋਏਗੀ। ਉਹ ਨਵੀਂ ਬਿਗਨਿੰਗ ਇਹ ਹੈਗੀ ਹੈ ਕਿ ਵੋਟਾਂ ਦੀ ਗਿਣਤੀ ਹੋਊਗੀ, ਵੋਟਾਂ ਦੀ ਗਿਣਤੀ ਬਾਅਦ ਤੁਹਾਡੇ ਕੋਲ ਨਵੀਂ ਸਰਕਾਰ ਆਏਗੀ। ਸਰਕਾਰ ਕਿਹਦੀ ਆਏਗੀ? ਕਿਉਂਕਿ ਇਹ ਇਲੈਕਸ਼ਨ ਬਾਈ ਐਂਡ ਲਾਰਜ ਬੜਾ ਵੇਵਲੈਸ ਜਿਹਾ ਇਲੈਕਸ਼ਨ ਹੋਇਆ, ਕਿਸੇ ਦੀ ਇੱਕ ਵੇਵ ਨਹੀਂ ਕਹਿ ਸਕਦੇ, ਜਿਵੇਂ ਪਿਛਲੇ ਇਲੈਕਸ਼ਨ ਦਾ ਜੀ ਮੋਦੀ ਵੇਵ ਤੇ ਬਾਲਾਕੋਟ ਔਰ ਸਰਜੀਕਲ ਸਟ੍ਰਾਈਕ, ਇਸ ਤਰ੍ਹਾਂ ਦੀ ਕੋਈ ਨਹੀਂ, ਇੱਕ ਵੇਵ ਕੋਈ ਨਹੀਂ ਹੈ। ਹਰ ਪਾਰਟੀ ਆਪਣਾ ਕੰਮ ਕਰ ਰਹੀ ਹੈ ਔਰ ਹਰ ਪਾਰਟੀ ਜਿਹੜੀ ਹੈਗੀ ਆ ਵੋਟ ਨੂੰ ਕਨਵਿੰਸ ਕਰ ਰਹੀ ਹੈ। ਔਰ ਜਿੱਥੇ ਤੱਕ ਪੰਜਾਬ ਦਾ ਸਵਾਲ ਹੈ, ਪੰਜਾਬ ਦੇ ਵਿੱਚ ਤਕਰੀਬਨ ਸੀਟਾਂ ਤੇ ਚੌਕੋਨੇ ਮੁਕਾਬਲਾ, ਔਰ ਇਸ ਚੌਕੋਨੇ ਮੁਕਾਬਲੇ ਦੇ ਵਿੱਚ ਹਰ ਪਾਰਟੀ ਇਹ ਸੋਚਦੀ ਹੈ ਕਿ ਅਸੀਂ ਸੀਟਾਂ ਵੱਧ ਤੋਂ ਵੱਧ ਲਵਾਂਗੇ। ਪਿਛਲੇ ਇਲੈਕਸ਼ਨ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਕਾਂਗਰਸ ਕੋਲ ਸਭ ਤੋਂ ਜ਼ਿਆਦਾ ਸੀਟਾਂ ਸੀ, ਉਸ ਤੋਂ ਬਾਅਦ ਦੂਜੇ ਨੰਬਰ 'ਤੇ ਬਾਕੀ ਪੋਲੀਟੀਕਲ ਪਾਰਟੀ ਸੀਗੀਆਂ। ਇਸ ਵਾਰ ਵੀ ਕਾਂਗਰਸ ਵੀ ਔਰ ਆਮ ਆਦਮੀ ਪਾਰਟੀ ਜਿਹਦੀ ਕਿ ਸਰਕਾਰ ਹੈ ਉਹ ਲੱਗੇ ਹੋਏ ਹੈ ਕਿ ਕਿਸੇ ਤਰੀਕੇ ਦੇ ਨਾਲ ਅਸੀਂ ਆਪਣਾ ਪੁਰਾਣੀ ਟੈਲੀ ਮੇਨਟੇਨ ਰੱਖੀਏ। ਜਿੱਥੇ ਤੱਕ ਬੀਜੇਪੀ ਦਾ ਸਵਾਲ ਹੈ, ਬੀਜੇਪੀ ਦਾ ਪੰਜਾਬ ਦੇ ਵਿੱਚ ਹਮੇਸ਼ਾ ਤੋਂ 7 ਤੋਂ 9% 10% ਤੱਕ ਉਹਨਾਂ ਦਾ ਵੋਟ ਸ਼ੇਅਰ ਰਿਹਾ, ਇਸ ਤੇ ਨਹੀਂ ਵਧਿਆ ਹੈ ਕਦੇ ਵੀ। ਈਵਨ ਜਿਸ ਵੇਲੇ ਮੋਦੀ ਦੀ ਫੁੱਲ ਵੇਵ ਸੀਗੀ 2014 ਦੀ ਗੱਲ ਕਰੀਏ ਤਾਂ ਉਸ ਵੇਲੇ ਵੀ ਵੋਟ ਸ਼ੇਅਰ ਇਹਦੇ ਵਿੱਚ ਹੀ ਸੀਗਾ, ਇਸ ਤੋਂ ਵਧਿਆ ਨਹੀਂ ਸੀਗਾ। ਕਾਂਗਰਸ ਦਾ ਆਪਣਾ ਇੱਕ ਵੋਟ ਸ਼ੇਅਰ ਹੈ, ਅਕਾਲੀ ਦਲ ਦਾ ਆਪਣਾ ਇੱਕ ਵੋਟ ਸ਼ੇਅਰ ਹੈ ਔਰ ਉਹ ਕਮਿਟਿਡ ਵੋਟ ਸ਼ੇਅਰ ਹੈ। ਆਮ ਆਦਮੀ ਪਾਰਟੀ ਦਾ ਕੋਈ ਕਮਿਟਿਡ ਵੋਟ ਸ਼ੇਅਰ ਨਹੀਂ ਹੈ। ਆਮ ਆਦਮੀ ਪਾਰਟੀ ਇੱਕ ਐਕਸਪੈਰੀਮੈਂਟ ਹੈ, ਉਹ ਐਕਸਪੈਰੀਮੈਂਟ ਲੋਕਾਂ ਨੇ ਪਿਛਲੇ ਵਾਰੀ ਕੀਤਾ 92 ਸੀਟਾਂ ਦੇ ਕੇ, ਔਰ ਇਸ ਕਰਕੇ ਹੁਣ ਆਮ ਆਦਮੀ ਪਾਰਟੀ ਕਿਉਂਕਿ ਇੱਕ ਬਾਈ ਇਲੈਕਸ਼ਨ ਹਾਰ ਚੁੱਕੀ ਹੈ
ਜਿਸ ਵੇਲੇ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਜਿੱਤੇ ਉਹ ਸੀਟ ਜਿਹੜੀ ਕਿ ਭਗਵੰਤ ਮਾਨ ਨੇ ਖਾਲੀ ਕੀਤੀ ਸੀ। ਹੁਣ ਜਿਹੜੀ ਸਰਕਾਰ ਹੈ ਉਹਦੇ ਉੱਪਰ ਬੜਾ ਪ੍ਰੈਸ਼ਰ ਹੁੰਦਾ ਕਿ ਅਸੀਂ ਮੇਨਟੇਨ ਰੱਖੀਏ ਆਪਣੀ ਲੀਡ। ਉਹ ਮੇਨਟੇਨ ਕਰਨ ਵਾਸਤੇ ਆਮ ਆਦਮੀ ਪਾਰਟੀ ਪਰ ਪ੍ਰੈਸ਼ਰ ਹੈ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਸੀਟਾਂ ਜਿੱਤੀਏ, ਔਰ ਕਾਂਗਰਸ ਪਰ ਪ੍ਰੈਸ਼ਰ ਹੈਗਾ ਕਿ ਅਸੀਂ ਪਿਛਲੀ ਟੈਲੀ ਨੂੰ ਮੇਨਟੇਨ ਕਰੀਏ। ਬੀਜੇਪੀ ਜਿਹੜੀ ਹੈਗੀ ਹੈ ਉਹ 26 ਸਾਲ ਬਾਅਦ ਅਕਾਲੀ ਦਲ ਅਤੇ ਬੀਜੇਪੀ ਸੈਪਰੇਟ ਇਲੈਕਸ਼ਨ ਲੜ ਰਿਹਾ ਹੈ 1996 ਤੋਂ, ਅਤੇ ਇਸ ਕਰਕੇ ਉਹਨਾਂ ਦੀ ਵੋਟ ਜਿਹੜੀ ਹੈਗੀ ਹੈ ਇਕੱਠੀ ਨਹੀਂ ਹੈ, ਉਹਨਾਂ ਦੀ ਵੋਟ ਅਲੱਗ ਅਲੱਗ ਹੈ। ਅਲੱਗ ਅਲੱਗ ਵੋਟਾਂ ਦਾ ਮਤਲਬ ਹੈਗਾ ਕਿ ਉਹਨਾਂ ਦੀ ਜਿਹੜੀ ਕਮਿਟਿਡ ਵੋਟ ਸੀਗੀ ਉਹ ਡਿਵਾਈਡਿਡ ਹੈ, ਡਿਵਾਈਡਿਡ ਦੇ ਵਿੱਚ ਦੋਨਾਂ ਨੂੰ ਨੁਕਸਾਨ। ਉਸ ਨੁਕਸਾਨ ਦੇ ਵਿੱਚੋਂ ਮੈਨੂੰ ਲੱਗਦਾ ਹੈ ਕਿ ਬੀਜੇਪੀ ਨੂੰ ਪਿਛਲੀ ਵਾਰੀ 2 ਸੀਟਾਂ ਸੀਗੀਆਂ, ਹੁਸ਼ਿਆਰਪੁਰ ਅਤੇ ਗੁਰਦਾਸਪੁਰ, ਅਤੇ ਇਸ ਵੇਲੇ ਮੈਨੂੰ ਲੱਗਦਾ ਹੈ ਕੋਈ 1 ਅੱਧੀ ਸੀਟ ਕੋਈ ਆ ਜਾਵੇ, ਮੇਰੀ ਆਪਣੇ ਅਸੈਸਮੈਂਟ ਹੈ। ਇਸ ਤੋਂ ਇਲਾਵਾ ਕੋਈ ਬਹੁਤ ਜ਼ਿਆਦਾ ਉਹ ਨਹੀਂ ਲੱਗਦਾ, ਕਿਉਂਕਿ ਬੀਜੇਪੀ ਨੂੰ ਪੋਕਿਟਸ ਦੇ ਵਿੱਚ ਉਹਦੀ ਪ੍ਰੈਜੈਂਸ ਹੈ, ਲੇਕਿਨ ਪੈਨ ਪੰਜਾਬ ਦੇ ਵਿੱਚ ਅਗਰ ਸੋਚੀਏ ਕਿ ਉਹ ਇੱਕ ਵੇਵ ਬਣਾ ਕਰਕੇ ਇਲੈਕਸ਼ਨ ਜਿੱਤੇਗੀ 13 ਸੀਟਾਂ ਜਾਂ 10 ਸੀਟਾਂ ਜਾਂ 8 ਸੀਟਾਂ, ਉਹ ਥੋੜ੍ਹਾ ਮੁਸ਼ਕਿਲ ਲੱਗ ਰਿਹਾ। ਇਹ ਅਕਾਲੀ ਦਲ ਦਾ ਜਿੱਥੇ ਇੱਕ ਸਵਾਲ ਹੈ, ਅਕਾਲੀ ਦਲ ਨੂੰ ਮੁੜ ਆਪਣੀ ਪੰਥਕ ਜਿਹੜੀ ਆਈਡੀਓਲੋਜੀ ਹੈ ਔਰ ਜਿਸ ਬੇਸ 'ਤੇ ਉਹ ਇਲੈਕਸ਼ਨ ਲੜ ਰਹੇ ਸੀਗੇ ਔਰ ਜਿਸ ਤਰੀਕੇ ਦੇ ਨਾਲ ਜਿਹੜੀ ਰੂਰਲ ਪ੍ਰੈਜੈਂਟਰੀ ਜਿਹੜੀ ਉਹਨਾਂ ਤੋਂ ਰੁੱਸੀ ਹੋਈ ਸੀਗੀ ਪਿਛਲੇ ਕਾਫੀ ਦੇਰ ਤੋਂ, 2 ਇਲੈਕਸ਼ਨਾਂ ਉਹਨਾਂ ਨੂੰ ਹਰਾ ਚੁੱਕੇ, ਉਹਨਾਂ ਨੂੰ ਮੁੜ ਕੇ ਆਪਣੇ ਕੌਨਫੀਡੈਂਸ ਦੇ ਵਿੱਚ ਲੈਣ। ਹੁਣ ਡਿਪੈਂਡ ਕਰਦਾ ਹੈ ਕਿ ਇਸ ਇਲੈਕਸ਼ਨ ਦੇ ਵਿੱਚ ਉਹ ਕਿੰਨਾ ਕੁ ਕੌਨਫੀਡੈਂਸ ਦੇ ਵਿੱਚ ਲੈ ਸਕਦੇ ਹਾਂ। ਖਡੂਰ ਸਾਹਿਬ ਦੀ ਸੀਟ ਹੈਗੀ ਹੈ, ਗੁਰਦਾਸਪੁਰ ਦੀ, ਸਾਰੀਆਂ ਸੀਟਾਂ, ਈਵਨ ਬਠਿੰਡੇ ਦੀ ਸੀਟ ਹੈ। ਅਕਾਲੀ ਦਲ ਜਿਹੜਾ ਹੈਗਾ ਉਹ ਪੂਰੀ ਕੋਸ਼ਿਸ਼ ਦੇ ਵਿੱਚ ਲੱਗਿਆ ਹੋਇਆ। ਜਿੱਥੇ ਤੱਕ ਤੁਸੀਂ ਕਿਹਾ ਵੀ ਪੰਥਕ ਉਮੀਦਵਾਰ ਜਿਹੜਾ ਹੈਗਾ, ਮੈਨੂੰ ਨਹੀਂ ਲੱਗਦਾ ਕਿ ਪੰਥਕ ਉਮੀਦਵਾਰ ਨੂੰ ਈਵਨ ਖਡੂਰ ਸਾਹਿਬ ਤੋਂ ਇੰਨੀ ਜ਼ਿਆਦਾ ਹੁੰਗਾਰਾ ਨਹੀਂ ਮਿਲੇਗਾ। ਵਜ੍ਹਾ ਇਹ ਹੈਗੀ ਹੈ ਕਿ ਵੋਟਰ ਇਹ ਸੋਚਦਾ ਹੈ ਕਿ ਜਿਹਨੂੰ ਮੈਂ ਵੋਟ ਪਾ ਰਿਹਾ ਕਿ ਇਹ ਵੋਟ ਅੱਗੇ ਕਿਤੇ ਕੰਮ ਆਏਗੀ। ਕੰਮ ਆਏਗੀ ਇਨ ਦਾ ਸੈਂਸ, ਕਿਆ ਇਹਨਾਂ ਕੋਲ ਸਰਕਾਰ ਬਣੇਗੀ। ਅਗਰ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਤੁਸੀਂ ਵੋਟ ਦੇਣੇ ਹੋ, ਉਹ ਇੱਕੋ ਗੱਲ ਹੈ ਕਿ ਦੋਨੇ ਜਿਹੜੇ ਹੈਗੇ ਆ ਇੰਡੀਆ ਗਠਬੰਧਨ ਦੇ ਪਾਲੇ ਚ ਜਾਣਗੇ, ਚਾਹੇ ਕੋਈ ਵੀ ਆਵੇ, 12 ਦੇ ਵਿੱਚੋਂ 10 ਸੀਟਾਂ ਲੈਣ, 8 ਸੀਟਾਂ ਲੈਣ, ਉਹ ਜਾਣਗੇ ਇੱਕ ਪਾਸੇ। ਉਹ ਸਰਕਾਰ ਬਣਾਉਣ ਦੇ ਵਿੱਚ ਕੰਮ ਆ ਸਕਦੀ ਹੈ, ਲੇਕਿਨ ਤੁਸੀਂ ਇੱਕ ਲੋਨ ਬੰਦੇ ਨੂੰ ਜੇ ਤੁਸੀਂ ਸੋਚੋ ਕਿ ਲੋਕ ਵੋਟਾਂ ਪਾਉਣਗੇ ਤਾਂ ਵੋਟਰ ਜਿਹੜਾ ਹੈਗਾ ਸਿਆਣਾ, ਉਹਨੂੰ ਲੱਗਦਾ ਹੈ ਕਿ ਮੈਂ ਵੋਟ ਆਪਣੇ ਉਹਨੇ ਕਰਨੀ। ਹਾਂ, ਕੁਛ ਬੰਦੇ ਜਿਹੜੇ ਹੈਗੇ ਆ ਕਮਿਟਿਡ ਹੋਣਗੇ, ਪੰਥ ਨਾਲ ਕਮਿਟਿਡ ਹੋਣਗੇ, ਉਹ ਡੈਫੀਨੇਟਲੀ ਵੋਟ ਕਰਨਗੇ, ਲੇਕਿਨ ਉਹਨਾਂ ਦੀ ਬਹੁਤ ਜ਼ਿਆਦਾ ਇਹ ਨਹੀਂ ਹੈ ਕਿ ਉਹਨੂੰ ਤੁਸੀਂ ਜਿਤਾ ਕੇ ਅੱਗੇ ਲੈ ਜਾਓ। ਅਗਰ ਜਿੱਤ ਵੀ ਗਿਆ ਫਿਰ ਤਾਂ ਜਿੱਤ ਕੇ ਕੀ ਕਰੇਗਾ, ਜਾਂ ਉਹ ਕਾਂਗਰਸ ਦੀ ਸਪੋਰਟ ਕਰੇਗਾ, ਆਈ ਮੀਨ ਇੰਡੀਆ ਗਠਬੰਧਨ ਦੀ ਸਪੋਰਟ ਕਰੇਗਾ, ਜਾਂ ਬੀਜੇਪੀ ਦੀ ਕਰੇਗਾ। ਉਹਨੂੰ ਇੱਕ ਸਟੈਂਡ ਲੈਣਾ ਪੈਣਾ। ਕਿਆ ਪੰਥਕ ਉਮੀਦਵਾਰ ਉਹ ਸਟੈਂਡ ਲੈਣ ਦੀ ਸਥਿਤੀ ਦੇ ਵਿੱਚ ਹੈ, ਜਿਸ ਤਰੀਕੇ ਦੇ ਨਾਲ ਸਿਮਰਨਜੀਤ ਸਿੰਘ ਮਾਨ ਸੰਗਰੂਰ ਦੇ ਲੋਕਾਂ ਨੇ ਜਿਤਾ ਦਿੱਤਾ, ਵੈਲਕਮ, ਕਿਉਂਕਿ ਲੋਕ ਜਾਨੀ ਜਾਨ ਹੈ, ਡੈਮੋਕ੍ਰੇਸੀ ਹੈ, ਲੇਕਿਨ ਕਿਆ ਤੁਸੀਂ ਇਲੈਕਸ਼ਨ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਜਾ ਕੇ ਕਿਸੇ ਇੱਕ ਸਾਈਡ ਨਾਲ, ਕਿਸੇ ਇੱਕ ਆਈਡੀਓਲੋਜੀ ਦੇ ਨਾਲ ਜੁੜ ਸਕਦੇ ਹੋ? ਨਹੀਂ, ਤੁਸੀਂ ਆਪਣੀ ਇਕੱਲੇ ਬੰਦੇ 542 ਦੇ ਵਿੱਚੋਂ, 43 ਦੇ ਵਿੱਚੋਂ ਇਕੱਲਾ ਬੰਦਾ ਆਪਣੀ ਡੁਗਡੁਗੀ ਵਜਾਈ ਚੱਲੂਗਾ ਤਾਂ ਉਹਦਾ ਇੰਨਾ ਜ਼ਿਆਦਾ ਪੋਲਿਸੀ ਮੇਕਿੰਗ ਦੇ ਉੱਪਰ ਕੋਈ ਫਰਕ ਨਹੀਂ ਪੜਦਾ। ਠੀਕ ਹੈ, ਤੁਹਾਨੂੰ ਟੀਵੀ ਦੇ ਵਿੱਚ, ਅਖਬਾਰਾਂ ਦੇ ਵਿੱਚ ਸਪੇਸ ਮਿਲ ਜਾਂਦੀ ਹੈ, ਐਮਪੀ ਲੈਡ ਦਾ ਪੈਸਾ ਜਿਹੜਾ ਹੈਗਾ ਉਹ ਤੁਸੀਂ ਆਪਣੀ ਕੰਸਟੀਚੁਐਂਸੀ ਦੇ ਖਰਚ ਦਿੰਦੇ ਹੋ, ਲੇਕਿਨ
ਅਗਰ ਤੁਸੀਂ ਕਹੋ ਕਿ ਉਹਦੇ ਨਾਲ ਕੋਈ ਚੇਂਜ ਹੈ ਪੋਲਿਸੀ ਮੇਕਿੰਗ ਦੇ ਵਿੱਚ, ਉਹ ਇਕੱਲਾ ਬੰਦਾ ਨਹੀਂ ਕਰ ਸਕਦਾ, ਉਹਦੇ ਵਾਸਤੇ ਇੱਕ ਪੂਰੀ ਜਥੇਬੰਦੀ, ਪੂਰੀ ਪਾਰਟੀ ਚੱਲ ਰਹੀ ਹੈ। ਹੁਣ ਇੱਕ ਪਾਸੇ ਤਾਂ ਪਹਿਲਾਂ ਜਦ ਐਨਡੀਏ ਦੇ ਵਿੱਚ ਅਕਾਲੀ ਦਲ ਸੀਗਾ, ਹੁਣ ਇੰਡੀਆ ਗਠਬੰਧਨ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੇ ਚੋਣ ਲੜ ਰਹੇ, ਪੰਜਾਬ ਦੇ ਬਾਹਰਲੇ ਪਾਸੇ ਦੇਖਿਆ ਜਾਵੇ, ਅਕਾਲੀ ਦਲ ਵੱਖ ਹੋ ਕੇ ਚੋਣ ਲੜ ਰਹੇ, ਭਾਜਪਾ ਵੱਖ, ਕਿਵੇਂ ਵੇਖ ਰਹੇ ਦੋਵਾਂ ਦੇ ਵਿਚਕਾਰ, ਫਰਕ ਕੀ ਮਹਿਸੂਸ ਕਰ ਰਹੇ ਪਹਿਲਾਂ ਦੀ ਚੋਣਾਂ ਤੇ ਹੁਣ ਦੀ ਚੋਣ? ਦੇਖੋ ਅਕਾਲੀ ਦਲ ਦੀ ਜਿਹੜੀ ਵੋਟ ਹੈਗੀ ਹੈ, ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀਗੇ ਉਹਨਾਂ ਦੀ ਸੋਚ ਹੋਰ ਸੀਗੀ। ਉਹ ਕਹਿੰਦੇ, ਉਹ ਤਾਂ ਕਹਿੰਦੇ ਸੀ 9 ਮਾਸ ਦਾ ਰਿਸ਼ਤਾ ਹੈਗਾ ਸਾਡਾ ਤੇ ਅਕਾਲੀ ਦਲ ਦਾ ਤੇ ਬੀਜੇਪੀ ਦਾ, ਲੇਕਿਨ ਸੱਤਾ ਦੀ ਲੜਾਈ ਦੇ ਵਿੱਚ ਕੋਈ 9 ਮਾਸ ਨਹੀਂ ਹੁੰਦਾ, ਸੱਤਾ ਦੀ ਲੜਾਈ ਦੇ ਵਿੱਚ ਪਾਵਰ ਦੀ ਲੜਾਈ ਹੁੰਦੀ ਹੈ। ਅਕਾਲੀ ਦਲ ਅਗਰ ਬੀਜੇਪੀ ਨੂੰ ਸਪੋਰਟ, ਬੀਜੇਪੀ ਦੇ ਨਾਲ ਅਲਾਇੰਸ ਕਰਨਾ ਵੀ ਚਾਹੁੰਦਾ ਤਾਂ ਉਹ ਨਹੀਂ ਕਰ ਸਕਦਾ ਸੀ ਕਿਸਾਨ ਅੰਦੋਲਨ ਕਰਕੇ। ਉਹ ਕਿਸਾਨ ਜਿਹੜੇ ਉਹਨਾਂ ਦੀ ਵੋਟ ਬੈਂਕ ਹੈ, ਉਹਨਾਂ ਦੀ ਰੀੜ੍ਹ ਦੀ ਹੱਡੀ ਹੈ, ਉਹਨੂੰ ਨਾਰਾਜ਼ ਕਰਕੇ ਤਾਂ ਰਾਜਨੀਤੀ ਨਹੀਂ ਕਰ ਸਕਦਾ ਅਕਾਲੀ ਦਲ। ਅਗਰ ਉਹ ਕਰਦਾ ਹੈ ਤਾਂ ਆਪਣੀ ਆਪਣੇ ਪੈਰ ਤੇ ਖੁਦ ਕੁਹਾੜੀ ਮਾਰਦਾ, ਇਸ ਕਰਕੇ ਉਹਨਾਂ ਕੋਲ ਹੋਰ ਕੋਈ ਚਾਰਾ ਨਹੀਂ ਸੀਗਾ ਕਿ ਇੰਡੀਪੈਂਡੈਂਟਲੀ ਚੱਲਦੇ। ਔਰ ਇੰਡੀਪੈਂਡੈਂਟਲੀ ਚੱਲਣ ਦੇ ਵਿੱਚ ਜਿਵੇਂ ਅੱਜ ਹੀ ਕਿਸੇ ਲੀਡਰ ਨੇ ਕਿਹਾ ਕਿ ਅਗਰ ਅਕਾਲੀ ਦਲ ਤੇ ਬੀਜੇਪੀ ਅਕਾਲੀ ਲੀਡਰ ਨੇ ਕਿਹਾ ਅਗਰ ਅਕਾਲੀ ਦਲ ਬੀਜੇਪੀ ਇਕੱਠੇ ਇਲੈਕਸ਼ਨ ਲੜਦੇ, ਅਸੀਂ 12 ਦੀਆਂ 12 ਸੀਟਾਂ ਜਿੱਤ ਜਾਂਦੇ, 13 ਸੀਟਾਂ ਜਿੱਤ ਜਾਂਦੇ, 13 ਨਹੀਂ ਲੇਕਿਨ ਇਹ ਹੈਗਾ ਵੀ ਉਹਦਾ ਉਹਨਾਂ ਨੂੰ ਫਰਕ ਪੈਂਦਾ ਕੁਛ, ਤੁਸੀਂ ਵੋਟ ਦਾ ਆਦਾਨ ਪ੍ਰਦਾਨ ਹੁੰਦਾ, ਵੋਟ ਜਿਹੜਾ ਹੈਗਾ ਸ਼ੇਅਰਿੰਗ ਹੁੰਦੀ ਹੈ, ਉਹਦੇ ਨਾਲ ਕੁਛ ਸੀਟਾਂ ਤੁਸੀਂ ਕੱਢ ਲੈਂਦੇ ਹੋ ਸੈਪਰੇਟ। ਔਰ ਹਮੇਸ਼ਾ ਇਹ ਵੀ ਹੈ ਨਾਲ, ਜਿੰਨੀ ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਬਣੀ ਹੈ ਉਹ ਬੀਜੇਪੀ ਜਨ ਸੰਘ ਦੇ ਨਾਲ ਮਿਲ ਕੇ ਬਣੀ ਹੈ, ਸੈਪਰੇਟ ਕਦੇ ਨਹੀਂ ਮਿਲੀ। ਸਿਰਫ ਇੱਕ ਸਰਕਾਰ ਬਣੀ ਸੀਗੀ ਸਰਦਾਰ ਪ੍ਰਕਾਸ਼ ਸਿੰਘ ਸੋਰੀ ਬਰਨਾਲਾ ਸਾਹਿਬ ਦੀ, ਉਹ ਅਕਾਲੀ ਦਲ ਦੀ ਇਕੱਲੀ ਸਰਕਾਰ ਸੀ। ਬਾਦਲ ਸਾਹਿਬ ਦੀ ਜਿੰਨੀਆਂ ਸਰਕਾਰਾਂ ਸੀਗੀਆਂ ਉਹਦੇ ਬੀਜੇਪੀ ਨਾਲ ਸੀ, ਤਾਂ ਇਲੈਕਸ਼ਨ ਵੀ ਇਕੱਠੇ ਲੜਦੇ ਸੀਗੇ। ਹੁਣ ਕਿਉਂਕਿ ਬੀਜੇਪੀ ਜਿਹੜੀ ਹੈਗੀ ਹੈ ਉਹ ਨੈਸ਼ਨਲ, ਪਹਿਲਾਂ ਬੀਜੇਪੀ ਰੀਜਨਲ ਪਾਰਟੀਜ਼ ਦੀਆਂ ਪੌੜੀਆਂ ਤੇ ਚੜ੍ਹ ਕੇ ਅੱਗੇ ਵੱਧਦੀ ਸੀ, ਹੁਣ ਰੀਜਨਲ ਪਾਰਟੀਜ਼ ਬੀਜੇਪੀ ਦਾ ਲੜ ਫੜ ਕੇ ਆਪਣੇ ਆਪ ਨੂੰ ਬਚਾਉਣਾ ਚਾਹੁੰਦਾ, ਫਰਕ ਹੈ। ਉਹਦੇ ਨਾਲ ਕੀ ਹੋਇਆ, ਰੀਜਨਲ ਪਾਰਟੀਜ਼ ਜਿਹੜੀ ਹੈਗੀਆਂ ਉਹਨਾਂ ਦਾ ਉਹ ਖਤਮ ਹੋ ਰਹੀਆਂ ਨੇ, ਨੈਸ਼ਨਲ ਪਾਰਟੀ ਰੀਜਨਲ ਪਾਰਟੀ ਨੂੰ ਖਾ ਜਾਂਦੀ ਹੈ। ਸ਼ਿਵ ਸੈਨਾ ਦੀ ਐਗਜ਼ਾਮਪਲ ਲੈ ਲਓ, ਕਿਉਂਕਿ ਉਹਦੇ ਕੋਲ ਪਾਵਰ ਹੈ, ਉਹਦੇ ਕੋਲ ਪੈਸਾ ਹੈ, ਉਹਦੇ ਕੋਲ ਬਹੁਤ ਵੱਡਾ ਕੇਡਰ ਹੈ, ਤਾਂ ਉਹਦੇ ਬੇਸ ਦੇ ਉੱਪਰ ਕੀ ਕਰਦੇ ਆ ਉਹ, ਤੁਹਾਡੇ ਜਿਹੜੀਆਂ ਰੀਜਨਲ ਪਾਰਟੀਜ਼ ਹੈ ਉਹਨਾਂ ਨੂੰ ਖੇਰੂ ਖੇਰੂ ਕਰ ਦਿੰਦੀਆਂ, ਜਿਵੇਂ ਕਿ ਕੀਤਾ ਕੀਤਾ। ਦੇਖੋ ਨਾ ਕੀ ਹਾਲ ਹੋਇਆ, ਅਕਾਲੀਆਂ ਨੂੰ ਵੀ, ਅਕਾਲੀ ਦਲ ਨੂੰ ਵੀ ਇਹ ਗੱਲ ਪਤਾ ਹੈ ਕਿ ਹੌਲੀ ਹੌਲੀ ਸਾਨੂੰ ਖਾ ਜਾਂਦੇ, ਸੋ ਬੈਟਰ ਇਹ ਹੈਗਾ ਕਿ ਆਪਣੀ ਉਸ ਪੁਰਾਣੀ ਸਾਖ ਵੱਲ ਤੁਰੋ ਜਿਹਨੂੰ ਲੈ ਕੇ 1920-25 ਦੇ ਵਿੱਚ ਅਸੀਂ ਤੁਰੇ ਸੀਗੇ, ਆਪਣੀ ਇੱਕ ਪੰਥਕ ਜਿਹੜੀ ਹੈਗੀ ਹੈ ਸੋਚ ਉਹਨੂੰ ਲੈ ਕੇ ਚੱਲੋ। ਉਹਦੇ ਪਰ ਹੁਣ ਇਹਨਾਂ ਨੇ ਕੰਮ ਸ਼ੁਰੂ ਕੀਤਾ, ਦੇਖੋ ਕਿੰਨਾ ਚਿਰ ਲੱਗਦਾ ਤੇ ਕਦ ਤੱਕ ਕਾਮਯਾਬ ਹੁੰਦੇ ਆ, ਜੇ ਲੱਗੇ ਰਹੇ ਤਾਂ ਜ਼ਰੂਰ ਕਾਮਯਾਬ ਹੋਣਗੇ, ਕਿਉਂਕਿ ਅਕਾਲੀ ਦਲ ਹਮੇਸ਼ਾ ਤੋਂ ਇੱਕ ਐਜੂਟੇਸ਼ਨਸ ਦੀ ਰਾਜਨੀਤੀ ਕਰਦਾ ਰਿਹਾ, ਧਰਮ ਯੁੱਧ ਮੋਰਚੇ ਲਾਉਂਦਾ ਰਿਹਾ ਵਗੈਰਾ, ਜਿਸ ਔਰ ਪਾਵਰ ਉਹਦੇ ਵਿੱਚੋਂ ਨਿਕਲਦੀ ਸੀ, ਬਾਈ ਪ੍ਰੋਡਕਟ ਸੀਗੀ। ਲੇਕਿਨ ਅਕਾਲੀ ਦਲ ਦੇ ਵਿੱਚ ਇੱਕ ਐਸਾ ਦੌਰ ਵੀ ਆਇਆ ਕਿ ਪਾਵਰ ਜਿਹੜੀ ਹੈਗੀ ਆ ਉਹ ਮੇਨ ਬਣ ਗਈ ਔਰ ਐਜੂਟੇਸ਼ਨ ਪੋਲਿਟਿਕਸ ਪਿੱਛੇ ਚਲੇ ਉਹਦੇ ਵਿੱਚ ਲੋਕਾਂ ਨੇ ਕਿਹਾ ਵੀ ਨਹੀਂ ਇਹ ਤਾਂ ਗਲਤ ਹੈ ਔਰ ਉਹਨਾਂ ਨੇ ਹਰਾਉਣਾ ਸ਼ੁਰੂ ਕਰ ਦਿੱਤਾ। ਉਹਦੇ ਚ ਬਰਗਾੜੀ ਕਾਂਡ ਲਾ ਲਓ, ਉਹਦੇ ਵਿੱਚ ਬੇਅਦਬੀਆਂ ਦੇ ਮਾਮਲੇ ਲਾ ਲਓ, ਉਹਦੇ ਵਿੱਚ ਨਸ਼ਾ ਲਾ ਲਓ, ਜੋ ਕੁਛ ਵੀ ਮਤਲਬ ਹੈ ਪਿਛਲੇ 2 ਇਲੈਕਸ਼ਨਾਂ ਦੇ ਵਿੱਚ ਅਕਾਲੀ ਦਲ ਦੇ ਖਿਲਾਫ ਕੀਤਾ ਜਾਂਦਾ ਉਹ ਸਾਰਾ ਕੁਛ ਕੀਤਾ ਹੈ। ਔਰ ਜਦ ਤੱਕ ਉਸ ਚੀਜ਼ ਨੂੰ ਰੀਕਲੇਮ ਨਹੀਂ ਕਰਦੇ, ਉਸ ਵੋਟ ਬੈਂਕ ਨੂੰ ਰੀਕਲੇਮ ਨਹੀਂ ਕਰਦੇ ਜਿਹਦੇ ਸਿਰ ਤੇ ਅਕਾਲੀ ਪੋਲਿਟਿਕਸ ਚੱਲਦੀ ਰਹੀ ਹੈ,
ਉਸ ਵੇਲੇ ਤੱਕ ਬੜਾ ਮੁਸ਼ਕਿਲ ਹੈ ਤੇ ਦੇਖੋ ਇਹ ਕਦ ਹੁੰਦਾ ਹੈ। ਤੇ ਇੰਡੀਆ ਗਠਜੋੜ ਦਾ ਕਿਵੇਂ ਵੇਖ ਰਹੇ ਹੋ? ਆਮ ਆਦਮੀ ਪਾਰਟੀ ਦਾ ਵਿੱਚ ਤੇ ਪੰਜਾਬ ਦੇ ਵਿੱਚੋਂ ਅਲੱਗ ਅਲੱਗ ਚੋਣ ਲੜਨੀ, ਇਸ ਨੇ ਵੀ ਕਿਵੇਂ ਵੇਖ ਰਹੇ ਹੋ? ਦੇਖੋ ਜਿਸ ਵੇਲੇ ਇੰਡੀਆ ਗਠਬੰਧਨ ਬਣਿਆ ਉਸ ਵੇਲੇ ਇਹ ਬਹੁਤ ਵੱਡਾ ਮਸਲਾ ਸੀਗਾ ਦਿੱਲੀ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ। ਦਿੱਲੀ ਦੀ ਜਿਹੜੀ ਕਾਂਗਰਸ ਇਕਾਈ ਸੀਗੀ ਉਹ ਕਹਿੰਦੀ ਸੀ ਅਸੀਂ ਆਮ ਆਦਮੀ ਪਾਰਟੀ ਨਾਲ ਗਠਬੰਧਨ ਨਹੀਂ ਕਰਨਾ, ਜੋੜ ਮਤਲਬ ਅਲਾਇੰਸ ਨਹੀਂ ਕਰਨਾ ਇਸੇ ਤਰੀਕੇ ਨਾਲ ਪੰਜਾਬ 'ਚ। ਉਹਦੀ ਵਜ੍ਹਾ ਕੀ ਹੈ? ਆਮ ਆਦਮੀ ਪਾਰਟੀ ਨੇ ਜਿਹੜਾ ਵੋਟ ਬੈਂਕ ਖੋਇਆ ਉਹ ਕਾਂਗਰਸ ਤੋਂ ਖੋਇਆ, ਮੈਕਸੀਮਮ ਵੋਟ ਜਿਹੜੀ ਹੈਗੀ ਹੈ ਕਾਂਗਰਸ ਤੋਂ। ਚਾਹੇ ਦਿੱਲੀ ਦੇ ਵਿੱਚ ਕਾਂਗਰਸ ਦੀ ਸ਼ੀਲਾ ਦੀਕਸ਼ਿਤ ਦੀ 15 ਸਾਲ ਦੀ ਸਰਕਾਰ ਨੂੰ ਖਤਮ ਕਰਕੇ ਕੇਜਰੀਵਾਲ ਪਾਵਰ 'ਚ ਆਏ, ਮੈਕਸੀਮਮ ਵੋਟ ਵਰਗ ਜਿਹੜਾ ਸੀਗਾ ਕਾਂਗਰਸ ਦਾ, ਕਾਂਗਰਸ ਪੰਜਾਬ ਦੇ ਵਿੱਚ ਕਾਂਗਰਸ ਨੂੰ ਦੀ ਸਰਕਾਰ ਸੀ, ਕਾਂਗਰਸ ਨੂੰ ਹਰਾ ਕੇ ਗੁਜਰਾਤ ਦੇ ਵਿੱਚ ਇਹਨਾਂ ਨੇ ਜਿੰਨੇ MLA ਜਿੱਤੇ। ਲੇਕਿਨ ਉੱਥੇ ਦੇ ਲੋਕਾਂ ਨੂੰ ਇਹ ਸੀਗਾ ਵੀ ਇਹਨਾਂ ਨੇ ਗੱਲ ਮਤਲਬ ਜਿਹੜੀ ਕਹੀ ਕਿ ਅਸੀਂ ਨੈਸ਼ਨਲ ਪਾਰਟੀ ਬਣ ਜਾਵਾਂਗੇ, ਔਰ ਬਣ ਵੀ ਗਏ। ਲੇਕਿਨ ਉੱਥੇ ਵੀ ਕਾਂਗਰਸ ਦਾ ਵੋਟ ਬੈਂਕ ਹੀ ਇਹਨਾਂ ਨੇ ਲਿੱਤਾ। ਤੋ ਇਸ ਕਰਕੇ ਜਿਹੜੀ ਕਾਂਗਰਸ ਦਾ ਵੋਟ ਬੈਂਕ ਹੈ ਉਹਨੂੰ ਇਹਨਾਂ ਦੀ ਮਦਦ ਹੋਈ ਹੈ। ਔਰ ਇਹ ਦੋਨੇ ਇਕਾਈਆਂ ਨਹੀਂ ਚਾਹੁੰਦੀਆਂ ਸੀਗੀਆਂ ਕਿ ਆਮ ਆਦਮੀ ਪਾਰਟੀ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਗਠਬੰਧਨ ਹੋਵੇ, ਔਰ ਜਿਹਦੀ ਵਜ੍ਹਾ ਕਰਕੇ ਤੁਸੀਂ ਦੇਖੋ ਹਰਵਿੰਦਰ ਸਿੰਘ ਲਵਲੀ ਛੱਡ ਕੇ ਚਲਿਆ ਗਿਆ, ਚੰਡੀਗੜ੍ਹ ਦੇ ਵਿੱਚ ਸੁਭਾਸ਼ ਚਾਵਲਾ ਕਿੱਡਾ ਪੁਰਾਣਾ ਲੀਡਰ ਸੀਗਾ ਉਹ ਛੱਡ ਕੇ ਚਲਿਆ ਗਿਆ। ਇਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਕਈ ਕਾਂਗਰਸੀ ਲੀਡਰ ਸਾਈਡ ਤੇ ਬੈਠੇ ਆ, ਉਹ ਕੈਂਪੇਨ ਦੇ ਵਿੱਚ ਨਹੀਂ ਆ ਰਹੇ, ਉਹ ਕੰਫਰਟੇਬਲ ਨਹੀਂ ਹਨ ਇਸ ਚੀਜ਼ ਦੇ ਨਾਲ, ਤੇ ਇੱਕ ਮਜਬੂਰੀ ਬਣ ਗਈ ਕਿ ਇੱਥੇ ਲੜਾਈ ਆਪਸ ਦੇ ਵਿੱਚ ਲੜੀ ਜਾਏਗੀ, ਬਾਕੀ ਜਗ੍ਹਾ ਅਲਾਇੰਸ ਹੋਏਗਾ। ਔਰ ਇਹ ਆਪਸ ਉਹਨਾਂ ਨੂੰ BJP ਨੂੰ ਕਹਿਣ ਨੂੰ ਮੌਕਾ ਮਿਲ ਗਿਆ ਕਿ ਕਿਸੇ ਜਗ੍ਹਾ ਲੜ ਰਹੇ ਹੋ, ਕਿਸੇ ਜਗ੍ਹਾ ਇਕੱਠੇ ਹੋ। ਇਹ ਹੈ, ਲੇਕਿਨ ਪੋਲੀਟਿਕਸ ਹੈ, ਚੱਲਦਾ, ਦੇਖੋ ਕੀ ਹੁੰਦਾ। ਲੇਕਿਨ ਇੱਕ ਹੀ ਪੋਜ਼ਿਟਿਵ ਚੀਜ਼ ਹੈਗੀ ਹੈ ਇਹਨਾਂ ਦੋਨਾਂ ਪਾਰਟੀਆਂ ਵਾਸਤੇ ਕਿ ਜਿੰਨੇ ਵੀ MP ਇਹਨਾਂ ਦੇ ਜਿੱਤਦੇ ਆ ਉਹ ਜਾਣਗੇ ਇੱਕੋ ਹੀ ਪਾਲੇ ਦੇ ਵਿੱਚ, ਉਹ ਹੈਗੀ ਹੈ ਇੰਡੀਆ ਗਠਬੰਧਨ, ਚਾਹੇ ਉਹ ਰੂਲਿੰਗ ਜਾਵੇ ਚਾਹੇ ਆਪੋਜੀਸ਼ਨ ਜਾਵੇ। ਤੇ ਜੇ ਗੱਲ ਕੀਤੀ ਜਾਵੇ ਮੁੱਦਿਆਂ ਦੀ, ਅੱਜ ਡਾਕਟਰ ਮਨਮੋਹਨ ਸਿੰਘ ਹੋਰਾਂ ਵੱਲੋਂ ਵੀ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਕੀਤੀ ਗਈ। ਉਹਨਾਂ ਨੇ ਜਿਹੜੀ ਕੇਂਦਰ ਦੀ ਸਰਕਾਰ ਸੀ 10 ਸਾਲ ਦਾ ਸਮਾਂ ਲਿੱਤਾ ਉਹਨੂੰ ਤਾਨਾਸ਼ਾਹ ਦਾ ਗੱਲ ਕਹੀ ਤੇ ਕਿਸਾਨਾਂ ਦਾ ਜ਼ਿਕਰ ਕੀਤਾ, ਕਹਿੰਦੇ 27 ਰੁਪਏ ਅੱਜ ਉਹਨਾਂ ਦੀ ਇਨਕਮ ਆ ਇੱਕ ਦਿਨ ਦੀ, 27 ਰੁਪਏ ਇੱਕ ਮਾਰਿਆ ਗਿਆ ਇੱਕ ਦਿਨ ਦਾ। ਤੇ ਸਾਡੀ ਸਰਕਾਰ ਵੇਲੇ ਬਹੁਤ ਕੁਛ ਵਧੀਆ ਸੀਗਾ, ਅਸੀਂ ਵੀ ਕਿਸਾਨਾਂ ਵਾਸਤੇ ਚੰਗਾ ਕੀਤਾ, ਕਰਜ਼ਾ ਮਾਫੀ ਕੀਤੀ, ਜਿਹੜੇ ਫੌਜੀ ਸੀਗੇ ਫੌਜੀਆਂ ਵਾਸਤੇ ਜੋ ਅਗਨੀਵੀਰ ਸਕੀਮ ਆਈ ਉਹਦਾ ਜ਼ਿਕਰ ਕੀਤਾ, ਤੁਸੀਂ ਕਿਵੇਂ ਵੇਖ ਰਹੇ ਹੋ ਓਵਰਆਲ ਜੋ ਮਨਮੋਹਨ ਸਿੰਘ ਹੋਰ ਵੱਲੋਂ? ਦੇਖੋ ਡਾਕਟਰ ਮਨਮੋਹਨ ਸਿੰਘ ਦੀ ਕੰਟਰੀਬਿਊਸ਼ਨ ਜਿਹੜੀ ਹੈਗੀ ਹੈ ਇੰਡੀਆ ਦੀ ਪੋਲੀਟਿਕਸ ਦੇ ਵਿੱਚ, ਇੰਡੀਆ ਦੀ ਇਕੋਨਮੀ ਦੇ ਵਿੱਚ, ਉਹਦਾ ਤਾਂ ਕੋਈ ਮੁਕਾਬਲਾ ਹੈ ਨਹੀਂ। ਭਾਰਤ ਜਿਹੜਾ ਹੈਗਾ 1991 ਦੇ ਬਾਅਦ ਜਿਸ ਵੇਲੇ ਨਰਸਿਮਹਾ ਰਾਓ ਦੀ ਸਰਕਾਰ ਆਈ ਹੈ ਤੇ ਡਾਕਟਰ ਮਨਮੋਹਨ ਸਿੰਘ ਫਾਈਨਾਂਸ ਮਿਨਿਸਟਰ ਬਣੇ, ਉਸ ਤੋਂ ਬਾਅਦ ਜਿੰਨੀ ਚੇਂਜ ਸਾਡੀ ਇਕੋਨਮੀ ਦੇ ਵਿੱਚ ਆਈ ਹੈ ਉਹ ਪਿਛਲੇ 60 ਸਾਲ ਦੇ ਵਿੱਚ ਨਹੀਂ ਆਈ ਸੀ। ਸਾਡਾ GDP ਜਿਹੜਾ ਹੈਗਾ ਛੜੱਪੇ ਮਾਰਦਾ ਸੀਗਾ, 20-25% ਜਿਹੜਾ ਸੀਗਾ ਅੱਗੇ ਵਧਿਆ। ਔਰ ਫਿਰ 2-4 ਸਕੀਮਾਂ ਜਿਹੜੀਆਂ ਜਿਹੜੀ ਫਸਟ ਫੇਜ਼ ਦੇ ਵਿੱਚ 2-4 ਸਕੀਮਾਂ ਆਈਆਂ, ਉਹਦੇ ਵਿੱਚ ਮਨਰੇਗਾ ਦੀ ਜਿਵੇਂ ਸਕੀਮ ਹੈਗੀ ਹੈ, ਮਿਡ ਡੇ ਮੀਲ ਦੀ ਜਿਹੜਾ ਹੈਗਾ ਸਕੀਮ ਹੈਗੀ, ਇਹ ਬਹੁਤ ਅੱਛੀਆਂ ਸਕੀਮ ਸੀਗੀਆਂ। ਉਹ ਭਾਰਤ ਦਾ ਜਿਹੜਾ ਸਮਾਜਵਾਦੀ ਢਾਂਚਾ ਉਹਦੇ ਨਾਲ ਮੇਲ ਵੀ ਖਾਂਦੀਆਂ ਸੀਗੀਆਂ। ਲੇਕਿਨ ਸੈਕਿੰਡ ਜਿਹੜਾ ਫੇਸ ਸੀਗਾ ਡਾਕਟਰ ਮਨਮੋਹਨ ਸਿੰਘ ਦਾ,
ਉਹਦੇ ਵਿੱਚ ਜਿਹੜੇ 2G ਸਕੈਮ ਤੇ ਫਲਾਣਾ ਸਕੈਮ, ਹਾਲਾਂਕਿ ਉਹਨਾਂ ਵਿੱਚੋਂ ਨਿਕਲਿਆ ਕੁਛ ਨਹੀਂ ਅਲਟੀਮੇਟਲੀ, ਉਹਦੇ ਵਿੱਚ BJP ਜਿਹੜੀ ਸੀਗੀ ਉਹਨਾਂ ਦੀ ਇੱਕ ਪਰਸੈਪਸ਼ਨ ਦੀ ਲੜਾਈ ਦੇ ਵਿੱਚ ਅੱਗੇ ਨਿਕਲ ਗਈ ਕਿ ਦੇਖੋ ਜੀ ਇਹ ਤਾਂ ਸਾਰੀ ਸਰਕਾਰ ਹੀ ਕਰਪਟ ਹੈ, ਤਾਂ ਲੋਕਾਂ ਨੇ ਹੁੰਗਾਰਾ ਭਰਿਆ ਤੇ BJP ਨੂੰ ਲੈ ਆਉਂਦਾ। ਲੇਕਿਨ ਅਗਰ ਅਸੀਂ ਓਵਰਆਲ ਦੇਖੀਏ, ਮੈਨੇ ਅਪੀਲ ਪੜ੍ਹੀ ਹੈ ਡਾਕਟਰ ਮਨਮੋਹਨ ਸਿੰਘ ਦੀ, ਇੱਕ ਬੜੀ ਬੈਲੈਂਸਡ ਅਪੀਲ ਹੈਗੀ ਹੈ, ਉਹਨਾਂ ਨੇ ਜੋ ਕੁਛ ਕੀਤਾ ਉਹ ਦੱਸਿਆ, ਔਰ ਉਹਨਾਂ ਦੇ ਅੰਡਰ ਜਿਹੜੀ ਕਾਂਗਰਸ ਪਾਰਟੀ ਨੇ ਸੈਂਟਰ ਗੌਰਮੈਂਟ ਨੇ ਕੀਤਾ ਉਹਨਾਂ ਨੇ ਸਾਰਾ ਦੱਸਿਆ, ਉਹਦਾ ਇੰਪੈਕਟ ਪੈਂਦਾ ਲੇਕਿਨ ਉਹ ਬੜੀ ਲਿਮਿਟਿਡ ਉਹਦੇ ਤੇ ਪੈਂਦਾ। ਜਿਹੜਾ ਇੰਟਲੈਕਚੁਅਲ ਹੈ, ਬੁੱਧੀਜੀਵੀ ਹੈ, ਪੜ੍ਹਿਆ ਲਿਖਿਆ, ਜਿਹੜਾ ਸਮਝਦਾ ਹੈ, ਤੇ ਉਹਦਾ ਇੰਪੈਕਟ ਉਹਦੇ ਵਾਸਤੇ ਨਹੀਂ ਹੈ ਜਿਹਨੇ ਦਾਰੂ ਦੀ ਬੋਤਲ ਲੈ ਕੇ ਵੋਟ ਪਾਉਣੀ ਹੈ, ਠੀਕ ਹੈ ਨਾ, ਉਹ ਇੱਕ ਡਿਫਰੈਂਟ ਕੈਟਾਗਰੀ ਹੈ, ਕਿਉਂਕਿ ਵੋਟਿੰਗ ਬਿਹੇਵੀਅਰ ਅਸੀਂ ਪੜਾਉਂਦੇ ਹਾਂ, ਵੋਟ ਕਿਉਂ ਕਿਵੇਂ ਪਾਉਂਦਾ ਇੱਕ ਵੋਟਰ, ਜਦ ਵੋਟ ਪਾਉਂਦਾ ਤਾਂ ਕੀ ਸੋਚਦਾ, ਉਹਦੇ ਵਿੱਚ ਹਰ ਇੱਕ ਵਰਗ ਦਾ, ਹਰ ਇੱਕ ਕਿਸਮ ਦੇ ਲੋਕਾਂ ਦਾ ਅਲੱਗ ਅਲੱਗ ਸੋਚ ਹੁੰਦੀ ਹੈ, ਅਲੱਗ ਅਲੱਗ ਪ੍ਰਾਇਰਟੀਜ਼ ਹੁੰਦੀਆਂ। ਹੁਣ ਉਹ ਪ੍ਰਾਇਰਟੀਜ਼ ਜਿਹੜੀ ਹੈਗੀਆਂ, ਜਿਹੜਾ ਇੰਟਲੈਕਚੁਅਲ ਬੁੱਧੀਜੀਵੀ ਵਰਗਾ ਉਹਦੀ ਡਿਫਰੈਂਟ ਹੈਗੀਆਂ, ਜਿਹੜਾ ਦੁਕਾਨਦਾਰ ਹੈ ਉਹਦੀ ਡਿਫਰੈਂਟ ਹੈ, ਕਿਸਾਨ ਦਾ ਡਿਫਰੈਂਟ ਹੈ, ਸਟੂਡੈਂਟਸ ਦਾ ਡਿਫਰੈਂਟ ਹੈ, ਰੂਰਲ ਏਰੀਆਜ਼ ਦਾ ਡਿਫਰੈਂਟ ਹੈ, ਅਰਬਨ ਏਰੀਆਜ਼, ਹਰ ਕੈਟੇਗਰੀ ਆਪਣੇ ਆਪਣੇ ਤਰੀਕੇ ਨਾਲ ਦੇਖਦੀ ਹੈ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਜਿਹੜੀ ਇਲੈਕਸ਼ਨ ਹੁੰਦਾ ਇੱਕ ਮੰਥਨ ਮੰਥਨ ਹੁੰਦਾ, ਉਹ ਮੰਥਨ ਦੇ ਵਿੱਚੋਂ ਪੂਰਾ ਹਰ ਚੀਜ਼ ਰਗੜੀ ਜਾਂਦੀ ਹੈ, ਹਰ ਇਸ਼ੂ ਡਿਸਕਸ ਹੁੰਦਾ, ਪਰਸਨਲ ਲੈਵਲ ਤੇ ਵੀ ਡਿਸਕਸ ਹੁੰਦਾ, ਅਲਟੀਮੇਟਲੀ ਰਿਜ਼ਲਟ ਉਹ ਨਿਕਲਦਾ ਜਿਹੜਾ ਕਿ 4 ਤਰੀਕ ਉਹ ਸਾਨੂੰ ਸਾਰਿਆਂ ਨੂੰ ਐਕਸੈਪਟ ਕਰਨਾ ਪਏਗਾ, ਸਾਨੂੰ ਅਸੀਂ ਚਾਹੀਏ ਚਾਹੇ ਨਾ ਚਾਹੀਏ, ਚਾਹੇ ਅਸੀਂ ਹੱਕ ਚ ਹੋਵੇ ਚਾਹੇ ਅਗੇਂਸਟ ਹੋਵੇ, ਉਹ ਲੋਕਾਂ ਦਾ ਫਤਵਾ, ਇਹੀ ਡੈਮੋਕ੍ਰੇਸੀ ਦੀ ਬਿਊਟੀ ਹੈ। ਆਖਰੀ ਸਵਾਲ ਆ, ਜਿਵੇਂ ਮੁੱਦਿਆਂ ਦਾ ਜ਼ਿਕਰ ਕਰਦਾ, ਕਾਂਗਰਸ ਆਪਣਾ ਮੈਨੀਫੈਸਟੋ ਜਾਰੀ ਕਰਦੀ ਹੈ ਪੰਜਾਬ ਦੇ ਕਿਸਾਨਾਂ ਨੂੰ, ਇਹ ਕਿਸਾਨਾਂ ਦੇ ਵਿੱਚ ਇਹ ਪ੍ਰਚਾਰ ਕੀਤਾ ਜਾਂਦਾ ਤੁਹਾਨੂੰ MSP ਦਿੱਤੀ ਜਾਊਗੀ, GST ਰਾਹਤ ਖੇਤੀ ਹੋਊਗੀ, ਸੰਦਾਂ 'ਤੇ ਨਹੀਂ ਲੱਗੂ, ਅਤੇ ਅਗਨੀਵੀਰ ਯੋਜਨਾ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨ ਜਾਂਦੇ, ਉਹ ਕਹਿੰਦੇ ਵੀ ਇਹਨੂੰ ਖਤਮ ਕੀਤਾ ਜਾਵੇਗਾ, ਦੂਜੇ ਪਾਸੇ ਭਾਜਪਾ ਉਹ ਕਹਿੰਦੇ ਕਿ ਇਸ ਇੱਕ ਵਧੀਆ ਪੋਲਿਸੀ ਲੈ ਕੇ ਆਵਾਂਗੇ ਕਿਸਾਨਾਂ, ਦੂਜੇ ਜਿਹੜੇ ਸਵਾਮੀਨਾਥਨ ਕਮਿਸ਼ਨ ਦੀ ਜੋ ਰਿਪੋਰਟ ਲਾਗੂ ਕਰਨ ਦੀ ਗੱਲ, ਉਹਦਾ ਕਿਤੇ ਜ਼ਿਕਰ ਨਹੀਂ ਹੁੰਦਾ, ਕਿਵੇਂ ਵੇਖ ਰਹੇ ਹੋ ਮੁੱਦਿਆਂ ਨੂੰ? ਦੇਖੋ ਕਈ ਮੁੱਦੇ ਤੁਸੀਂ ਹੈ, ਪਹਿਲਾਂ ਮੈਂ ਅਗਨੀਵੀਰ ਸਕੀਮ ਦੀ ਗੱਲ ਕਰਦਾ। ਅਗਨੀਵੀਰ ਸਕੀਮ ਲੈ ਕੇ ਆਉਂਦੀ, ਉਸ ਵੇਲੇ ਵੀ ਲੋਕਾਂ ਨੇ ਵਿਰੋਧ ਕੀਤਾ, ਅੱਜ ਵੀ ਲੋਕ ਜਿਹੜੇ ਹੈਗੇ ਆ ਉਹਨਾਂ ਦਾ ਵਿਰੋਧ ਕਰ ਰਹੇ ਹੈ, ਔਰ ਸਾਡਾ ਵੋਟਿੰਗ ਪੈਟਰਨ ਕਈ ਇਲਾਕਿਆਂ ਦੇ ਵਿੱਚ, ਹਰਿਆਣੇ ਦੇ ਵਿੱਚ ਜਿੱਥੇ ਬਹੁਤ ਜ਼ਿਆਦਾ ਬੱਚੇ ਜਿਹੜੇ ਸੀਗੇ ਉਹਦੇ ਜਾਂਦੇ ਆ ਫੌਜ 'ਚ ਜਾਂਦੇ ਆ, ਵੈਸਟਰਨ UP ਹੈਗੀ ਹੈ, ਪੰਜਾਬ ਹੈਗਾ, ਹੁਣ ਤੁਸੀਂ 4 ਸਾਲ ਕਿਸੇ ਨੂੰ ਰੱਖ ਕੇ ਉਸ ਤੋਂ ਬਾਅਦ ਉਹਨੂੰ ਕਹਿੰਦੇ ਜਾ ਵੀ ਤੂੰ ਘਰ ਨੂੰ, ਤੇ ਉਸ ਤੋਂ ਬਾਅਦ ਕੋਈ ਉਹਦਾ ਪੈਨਸ਼ਨ ਨਹੀਂ, ਕੋਈ ਕੁਛ ਨਹੀਂ, ਬਸ ਉਹਨੂੰ ਲੰਬਸਮ 10 ਜੋ ਵੀ ਪੈਸੇ ਦੇ ਦੇਣੇ, ਉਸ ਤੋਂ ਬਾਅਦ ਤੁਸੀਂ ਜਾਓ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਹੀਂ ਚੱਲਦੀਆਂ, ਔਰ ਕਾਂਗਰਸ ਪਾਰਟੀ ਉਸ ਚੀਜ਼ ਨੂੰ ਭੁਨਾ ਰਹੀ ਹੈ। ਕਾਂਗਰਸ ਪਾਰਟੀ ਕਹਿੰਦੀ ਹੈ ਅਗਨੀਵੀਰ ਸਕੀਮ ਅਸੀਂ ਬਿਲਕੁਲ ਖਤਮ ਕਰਨਾ ਅਗਰ ਅਸੀਂ ਪਾਵਰ ਦੇ ਵਿੱਚ ਆਉਂਦੇ ਹਾਂ। ਨੰਬਰ 1, ਨੰਬਰ 2, ਤੁਸੀਂ ਗੱਲ ਕੀਤੀ ਸੀਗੀ ਉਹਦੀ ਕਿਸਾਨਾਂ ਦਾ ਕਰਜ਼ਾ ਮਾਫ਼ ਕਰ। ਕੈਪਟਨ ਅਮਰਿੰਦਰ ਸਿੰਘ ਪਾਵਰ ਦੇ ਵਿੱਚ ਆਏ, ਕਾਂਗਰਸ ਸਰਕਾਰ ਸੀਗੀ, ਉਹਨਾਂ ਨੇ ਕਿਹਾ ਸੀ ਕਿਸਾਨਾਂ ਦਾ ਕਰਜ਼ਾ ਮਾਫ਼ ਕਰ ਦੇਗੀ, ਈਵਨ ਜਿਹੜਾ ਕੋਆਪਰੇਟਿਵ ਤੋਂ ਵੀ ਪੈਸਾ ਲੈਤਾ ਹੋਊਗਾ ਉਹ ਵੀ ਮਾਫ਼ ਕਰ ਦੇਗਾ। ਹੁਣ ਰਾਹੁਲ ਗਾਂਧੀ ਕਹਿ ਰਹੇ ਕਿ ਜੇ ਲੱਖਾਂ ਕਰੋੜ ਰੁਪਇਆ ਇੰਡਸਟਰੀ ਦਾ ਜਾਂ ਕਾਰਪੋਰੇਟ ਦਾ ਮਾਫ਼ ਹੋ ਸਕਦਾ ਹੈ ਤਾਂ ਇਹਦਾ ਕਿਉਂ ਨਹੀਂ ਅਸੀਂ ਮਾਫ਼ ਕਰਾਂ। ਹੁਣ ਇਹ ਡਿਪੈਂਡ ਕਰਦਾ ਹੈ ਕਿ ਉਹ ਪਾਵਰ ਦੇ ਵਿੱਚ ਆ ਕੇ ਫਿਰ ਉਹ ਦੇਖਣਗੇ ਕਿ ਸਾਡੇ ਕੋਲ ਕਿੰਨਾ ਪੈਸਾ ਅਵੇਲੇਬਲ ਹੈ, ਕਿਸ ਤਰੀਕੇ ਦੇ ਨਾਲ। ਗੱਲ ਕਰਨੀ ਬੜੀ ਆਸਾਨ ਹੁੰਦੀ, ਤੁਹਾਡਾ ਇੱਕ ਇੰਟੈਂਸ਼ਨ ਹੈ,
ਲੇਕਿਨ ਉਹਨੂੰ ਇੰਪਲੀਮੈਂਟ ਕਰਨਾ ਕਈ ਵਾਰ ਬੜਾ ਮੁਸ਼ਕਿਲ ਹੋ ਜਾਂਦਾ ਹੈ। ਜਿਵੇਂ ਕਿ ਪੰਜਾਬ ਦੇ ਵਿੱਚ ਹੋਇਆ, ਕੈਪਟਨ ਅਮਰਿੰਦਰ ਸਿੰਘ ਨਹੀਂ ਕਰ ਸਕੇ, ਪਹਿਲੇ ਇੱਕ ਦੋ ਕਿਸ਼ਤਾਂ ਜਾਂ ਕੀਤੀਆਂ ਵੀ, ਲੇਕਿਨ ਉਸ ਤੋਂ ਬਾਅਦ ਹੱਥ ਖੜੇ ਹੋ ਗਏ ਕਿਉਂਕਿ ਆਲਰੇਡੀ ਕਰਜ਼ੇ ਦੇ ਥੱਲੇ ਇੰਨਾ ਹੈਗਾ ਪੰਜਾਬ, ਤੁਸੀਂ ਕਿੱਥੋਂ ਪੈਸਾ ਦੇ ਦਿਓ। ਇਸੇ ਤਰੀਕੇ ਦੇ ਨਾਲ ਸੈਂਟਰ ਗੌਰਮੈਂਟ ਨੇ ਵੀ ਆਪਣੀਆਂ ਜਿਹੜੀਆਂ ਸਕੀਮਾਂ ਨਜ਼ਰ ਆ ਰਹੀਆਂ ਉਹਦੇ ਵਾਸਤੇ ਬਹੁਤ ਕਰਜ਼ਾ ਵਿਦੇਸ਼ਾਂ ਤੋਂ ਚੱਕਿਆ ਹੋਇਆ। ਹੁਣ ਉਹ ਕਿੰਨਾ ਕਰਜ਼ਾ ਹੈਗਾ ਉਹ ਪਤਾ ਹੈ ਉਹ ਸਾਰਾ ਕੁਛ, ਲੇਕਿਨ ਉਸ ਦੇ ਨਾਲ ਹੁੰਦੇ ਹੁੰਦੇ ਜੇ ਕਹੋ ਤੇ ਸਾਰਾ ਇਹ ਮਾਫ ਹੋ ਜਾਊਗਾ ਤਾਂ ਕਾਫੀ ਮੁਸ਼ਕਿਲ ਗੱਲ ਲੱਗਦੀ ਹੈ। ਲੇਕਿਨ ਉਹਨਾਂ ਨੇ ਇੱਕ ਵੋਟ ਬੈਂਕ ਨੂੰ ਅਟੈਕਟ ਕਰਨ ਵਾਸਤੇ ਇਹ ਗੱਲ ਕੀਤੀ ਹੈ। ਅਗਰ ਕਿਸਾਨਾਂ ਦਾ ਵਨ ਟਾਈਮ ਕਰਜ਼ਾ ਮਾਫ ਹੋ ਵੀ ਜਾਂਦਾ ਹੈ ਕਿ ਕੀ ਗਰੰਟੀ ਅੱਗੇ ਨੂੰ ਕਰਜ਼ਾ ਨਹੀਂ ਖੜਾ ਹੋਊਗਾ, ਹੈ ਨੀ, ਤਾਂ ਇਹ ਚੀਜ਼ਾਂ ਜਿਹੜੀਆਂ ਸੀਗੀਆਂ ਦੇਖਣੀਆਂ ਜਾਂ ਸੋਚਣੀਆਂ ਪੈਣਗੀਆਂ। ਇਸੇ ਤਰੀਕੇ ਦੇ ਨਾਲ ਭਗਵੰਤ ਮਾਨ ਉਹਨਾਂ ਨੇ ਕੀਤਾ ਸੀਗਾ ਕਿ 1000 ਰੁਪਏ ਅਸੀਂ ਦਿਆਂਗੇ ਜੀ ਹਰ ਬੀਬੀ ਨੂੰ, ਤਾਂ ਅੱਜ ਤੱਕ ਨਹੀਂ ਦੇ ਸਕੇ। ਹੁਣ ਉਹ ਕਹਿੰਦੇ 1000 ਉਹ ਦਿੱਤਾ ਨੀ, ਅੱਗੇ ਨੂੰ ਕਹਿੰਦੇ 1100 ਦਿਆ ਕਰਾਂਗੇ, ਵੀ ਤੁਸੀਂ 1000 ਦਿੱਤਾ ਨੀ ਗਿਆ, 1100 ਦਿਆਂਗੇ। ਇਸੇ ਤਰੀਕੇ ਦੇ ਨਾਲ ਇਹਦੇ ਵਿੱਚ ਹਿਮਾਚਲ ਦੇ ਵਿੱਚ ਉਹਨਾਂ ਨੇ ਕਿਹਾ ਅਸੀਂ 1500 ਰੁਪਏ ਦਿਆਂਗੇ ਜੀ, ਹੁਣ ਉਹਨਾਂ ਨੇ ਕਿਹਾ ਅਸੀਂ 10000 ਦਿਆ ਕਰਾਂਗੇ 8500 ਸੈਂਟਰ ਦੇ ਵਿੱਚੋਂ ਔਰ 1500 ਰੁਪਏ ਸਟੇਟ ਦਾ ਪ੍ਰਿਯੰਕਾ ਗਾਂਧੀ। ਤੁਸੀਂ ਵਾਅਦੇ ਜਿਹੜੇ ਕਰਦੇ ਹੋ ਉਹਦੇ ਨਾਲ ਤੁਹਾਡੇ ਕੋਲ ਇੱਕ ਰੋਡ ਮੈਪ ਵੀ ਚਾਹੀਦਾ ਵੀ ਭਾਈ ਪੈਸਾ ਕਿੱਥੋਂ ਆਏਗਾ। ਲੇਕਿਨ ਇਹ ਹੈਗਾ ਇੱਕ ਫ੍ਰੀ ਬੀਜ ਹੈ, ਉਹ ਕਹਿੰਦਾ ਜੀ ਅਸੀਂ 80 ਕਰੋੜ ਨੂੰ 5 ਕਿਲੋ ਅਨਾਜ ਦੇ ਰਹੇ ਹਾਂ, ਉਹ ਕਹਿੰਦਾ ਜੀ ਅਸੀਂ 10 ਕਿਲੋ ਦੇ ਦਿਆਂਗੇ। ਤਾਂ ਰਾਜਨੀਤੀ ਹੁਣ ਇਹ ਬਣ ਕੇ ਰਹਿ ਗਈ, ਰਾਜਨੀਤੀ ਦੇ ਵਿੱਚ ਉਹ ਦੇਖਦਾ ਵੀ ਮੈਂ ਇਹਨੂੰ ਫ੍ਰੈਂਕਲੀ ਸਪੀਕਿੰਗ ਮੈਂ ਇਹਨੂੰ ਇੱਕ ਰਿਸ਼ਵਤ ਹੀ ਸਮਝਦਾ ਵੋਟਰ ਨੂੰ, ਵੀ ਰਿਸ਼ਵਤ ਨੂੰ ਰਿਸ਼ਵਤ ਹੈ ਵੀ ਭਾਈ ਮੈਨੂੰ ਵੋਟ ਪਾ ਦੇ ਅਸੀਂ ਤੈਨੂੰ 10 ਕਿਲੋ ਅਨਾਜ ਦੇ ਦਿਆ ਕਰਾਂਗੇ, ਪਤਾ ਨਹੀਂ ਦੇਣਗੇ ਜਾਂ ਨਹੀਂ। ਹੁਣ ਪੰਜਾਬ ਦੇ ਵਿੱਚ ਤਾਂ ਆਪਾਂ ਦੇਖਦੇ ਹਾਂ ਉਹ ਕਹਿੰਦਾ ਆਟਾ ਦਾਲ ਸਕੀਮ, ਉਹ ਕਹਿੰਦਾ ਨਹੀਂ ਜੀ ਚਾਹ ਵੀ ਲਵੋ ਚੀਨੀ ਵੀ ਲਵੋ ਅਸੀਂ ਆਹ ਵੀ ਦਾਂਗੇ, ਯਾਨੀ ਇੱਕ ਮਜ਼ਾਕ ਜਿਹਾ ਬਣ ਚੁੱਕਿਆ। ਉਹਦੇ ਨਾਲ ਕੁਛ ਲੋਕ ਵੋਟਾਂ ਪਾ ਦਿੰਦੇ ਆ, ਕੁਛ ਲੋਕ ਹਾਸੀ ਮਜ਼ਾਕ ਦੇ ਵਿੱਚ ਰੱਖ ਲੈਂਦੇ। ਹਾਂ ਇਹ ਚੀਜ਼ ਤਾਂ ਬਹੁਤ ਬਹੁਤ ਸ਼ੁਕਰੀਆ ਖਾਲਸਾ ਸਾਹਿਬ। ਤਾਂ ਆਖਰੀ ਫੇਸ ਦੀ ਚੋਣ ਆ, ਬਹੁਤ ਸਾਰੇ ਮੁੱਦੇ ਨੇ, ਬਹੁਤ ਸਾਰੇ ਪੰਜਾਬ ਦੇ ਮੁੱਦੇ ਨੇ, ਭਾਵੇਂ ਕਿਸਾਨੀ ਨਾਲ ਸੰਬੰਧਿਤ ਹੋਣ, ਭਾਵੇਂ ਔਰਤਾਂ ਦੇ ਨਾਲ ਜਾਂ ਨੌਜਵਾਨਾਂ ਜਾਂ ਫੌਜੀਆਂ ਦੇ ਨਾਲ ਸੰਬੰਧਿਤ ਹੋਣ, ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ ਪਾਰਟੀਆਂ ਪ੍ਰਚਾਰ ਕਰ ਰਹੀਆਂ ਨੇ। 1 ਜੂਨ ਨੂੰ ਵੋਟਾਂ ਦਾ ਜੋ ਸਾਹਮ ਇੱਥੇ ਹੈਗਾ ਅਤੇ 4 ਜੀਨ ਨੂੰ ਇਸਦਾ ਇਲੈਕਸ਼ਨ, ਯਾਨੀ ਕਿ ਜੋ ਬੂਰ ਪਵੇਗਾ ਇਸਦੇ ਸਾਰੇ ਕੰਮਾਂ ਦਾ ਜਿੰਨੇ ਵੀ ਪ੍ਰਚਾਰ ਕੀਤਾ ਪਾਰਟੀਆਂ ਨੇ, 4 ਜੂਨ ਨੂੰ ਦੇਖਣਾ ਹੋਵੇਗਾ ਕਿਹੜੀ ਪਾਰਟੀ ਇਸ ਵਿਚਕਾਰ ਬਾਜ਼ੀ ਮਾਰਦੀ। ਕੈਮਰਾ ਪਰਸਨ ਸੁਰਿੰਦਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਲਿਵਿੰਗ ਇੰਡੀਆ ਨਿਊਜ਼, ਚੰਡੀਗੜ੍ਹ।